मोहाली नगर निगम के मेयर का ताज अमरजीत सिंह जित्ती सिद्धू के सर पर सज गया। जित्ती ने मेयर पद की शपथ ली, उनके साथ अमरीक सिंह सोमल ने सीनियर डिप्टी मेयर और कुलवंत सिंह बेदी ने डिप्टी मेयर की शपथ ली। प्रेजिडेंट भी रहे सी बड़ी देर रहे ने, ते मैं क्या मैनू किसी ने 2002 च मिनिस्टर नहीं सी बनाया, इस करके सीनियोरिटी जां उहदे नहीं देखा जांदा। काम उन्होंने पहला जो पिछले सालों के हूँ रहे ने साढ़े ऑफिस बेरर भी इतने रहे ने, उन्होंने नाल किया इतें ही रहे ने, और उन्होंने यह किया गया कि 2.5 साल इन्हों जीती होना, तो अगले 2.5 साल तुहानू दिते जाणगे। ये देखो जिहड़ी पार्टी होंदी है, पार्टी जिहड़ी है सुप्रीम है, बिल्कुल बनावांगे उन्होंने इन्होंने 2.5 साल उन्होंने तो कह के भेजिया कि वह जिहड़ी पार्टी सुप्रीम होंदी है उहदे सुप्रीम नहीं। ਸਿੱਧੂ ਸਾਹਿਬ ਕੀ ਕਹੋਗੇ ਤੁਸੀਂ ਇਸ ਮਸਲੇ ਬਾਰੇ, ਤੁਸੀਂ ਥੋੜ੍ਹਾ ਦੱਸ ਦਿਓ ਕਿਉਂਕਿ ਤੁਸੀਂ ਬਿਲਕੁਲ ਡਿਟੇਲ ਦੇਣਾ ਚਾਹੁੰਦੇ। ਮੇਰੇ ਨਾਲ ਪਰਿਵਾਰਕ ਤੌਰ 'ਤੇ ਸਾਡੇ ਬਿਜ਼ਨਸ ਸਾਂਝ ਵੀ ਆ, ਸਾਡੀ ਪਰਿਵਾਰਕ ਸਾਂਝ ਵੀ ਹੈ, ਲੇਕਿਨ ਕਈ ਵਾਰੀ ਬੰਦੇ ਨੂੰ ਮਨ 'ਚ ਰੋਸ ਹੁੰਦਾ ਪਰ ਉਹਦਾ ਰੋਸ ਨਹੀਂ ਹੋਣ ਦੇਣਾ, ਕਿਉਂਕਿ ਅਸਲ ਉਹਨਾਂ ਨੂੰ ਪਹਿਲਾਂ ਪਾਰਟੀ ਨੇ 2 ਵਾਰ ਬੜੇ ਵੱਡੇ ਅਹੁਦੇ ਦੇ ਕੇ ਨਿਵਾਜਿਆ, ਚਾਹੇ ਮਿਨਿਸਟਰੀ ਕੌਂਸਲ ਸੀ ਉਦੋਂ ਉਹ ਸੀਨੀਅਰ ਵਾਈਸ ਪ੍ਰਧਾਨ ਸੀਗੇ, ਅਤੇ ਲਾਸਟ ਵਾਰੀ ਜਦੋਂ ਕਿ ਅਸੀਂ ਮੇਨ ਤੌਰ 'ਤੇ ਅਸੀਂ ਬਣਾਇਆ ਸੀ ਮੇਅਰ ਕੁਲਵੰਤ ਸਿੰਘ ਨੂੰ, ਤਾਂ ਉਦੋਂ ਵੀ ਅਸੀਂ ਆਪਣੀ ਪਾਰਟੀ ਨਾਲ ਲਗਾਤਾਰ ਸਮਾਂ ਹੈਗਾ ਉਹਨਾਂ ਨੇ ਬਤੌਰ ਪਾਵਰ ਦੇਣਾ, ਅਤੇ ਮੌਕਾ ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ। ਉਹਨਾਂ ਨੂੰ ਅਸੀਂ ਇਗਨੋਰ ਨਹੀਂ ਕੀਤਾ, ਉਹਨਾਂ ਨੂੰ ਅਗਲੇ 2.5 ਸਾਲ ਦੇਣ ਦਾ ਵਾਅਦਾ ਵੀ ਕੀਤਾ, ਉਰੰਗੀ ਸਾਹਿਬ ਨੇ 2.5 ਸਾਲ ਦੇਣ ਦਾ ਵਾਅਦਾ ਕੀਤਾ ਸੁਰਿੰਦਰ ਕੁਮਾਰ, ਅਤੇ ਇਸ ਤਰ੍ਹਾਂ ਜਿਹੜੇ ਹੋਰ ਨੇ ਬੇਦੀ ਸਾਹਿਬ 2.5 ਸਾਲ ਤੋਂ ਬੰਦਾ ਜਿਹੜਾ ਹੋਰ ਚੰਗਾ ਕੰਮ ਕਰੇ ਉਹਨਾਂ ਨੂੰ ਵੀ ਸ਼ਮਿਲ ਕਰਾਂਗੇ। ਪਾਰਟੀ ਕਦੇ ਵੀ ਕਿਸੇ ਆਪਣੇ ਵਰਕਰ ਨੂੰ ਲੋੜ ਨਹੀਂ, ਸਮਾਂ ਆਉਣ 'ਤੇ ਹਰ ਬੰਦਾ ਉਹਨਾਂ ਨੂੰ ਪਾਇਆ। ਈਵਨ ਤੁਸੀਂ ਬਦੋ ਮੇਰਾ ਜਦੋਂ ਮੈਂ ਇਲੈਕਸ਼ਨ ਲੜਨ ਲੱਗਿਆ ਤੁਸੀਂ ਸਾਰੇ ਜਾਣਦੇ ਹੋ ਜਿੰਨੀ ਛੋਟਾ ਜਿਹਾ ਹੁੰਦਾ ਕਿ ਪਾਰਟੀ ਵਾਸਤੇ ਕੰਮ ਕਰਦਾ ਰਿਹਾ, ਚਾਹੇ ਮੇਰਾ ਇਲੈਕਸ਼ਨ ਹੁੰਦਾ, ਚਾਹੇ MP ਦਾ ਇਲੈਕਸ਼ਨ ਹੁੰਦਾ ਸੀ, ਚਾਹੇ ਕੋਈ ਰੈਲੀ ਹੁੰਦੀ ਸੀ, ਚਾਹੇ ਕੋਈ ਤੁਹਾਡਾ ਕਾਰਪੋਰੇਸ਼ਨ ਇਲੈਕਸ਼ਨ ਹੋਵੇ, ਜਿਹੜੇ ਸਾਰੇ ਇਲੈਕਸ਼ਨਾਂ ਨੂੰ ਇਹ ਬੜੀ ਸਲੀਮ ਨਾਲ ਲੜਦਾ ਰਿਹਾ, ਹਮੇਸ਼ਾ ਹੀ ਕਹਿੰਦਾ ਸਾਡੇ ਪਰਿਵਾਰ ਨੇ ਕੁਛ ਮੰਗਿਆ ਨਹੀਂ, ਮੈਂ ਇਕੱਲਾ ਇਲੈਕਸ਼ਨ ਲੜਦਾ ਰਿਹਾ। ਹੁਣ ਪਹਿਲੀ ਵਾਰ ਜਿੱਤੀ ਨੂੰ ਬੜਾ ਸਾਰੇ ਸਾਡੇ ਕੌਂਸਲ ਸਾਹਿਬਾਨ ਦਾ ਸ਼ਾਇਦ ਰੁਕਾ ਕਹਿੰਦੇ ਸੀ ਇਹਨਾਂ ਨੂੰ ਇਲੈਕਸ਼ਨ ਲੜਾਓ, ਅਤੇ ਵਗੈਰਾ ਉਹਦੇ ਜਿਹੜੀ ਵਿਰੋਧੀ ਪਾਰਟੀ ਨੇ ਆਪਣੇ ਇਲੈਕਸ਼ਨ ਵੀ ਲਾ ਰਹੀ, ਪੋਲਿੰਗ ਵੀ ਕਰਾਈ, ਫਿਰ ਵੀ 1000 ਵੋਟ ਤੋਂ ਜਿੱਤ ਕੇ MC ਬਣੇ ਨੇ, ਔਰ ਲੋਕਾਂ 'ਚ ਇਹਨਾਂ ਨੇ ਨਾਂ ਪੂਰਾ ਆਪਣੇ ਪਰਿਵਾਰ ਦਾ ਬਣਾਇਆ, ਪਲੱਸ ਪਾਰਟੀ ਨੂੰ ਮਜ਼ਬੂਤ ਕੀਤਾ, ਚਾਹੇ ਤਮਾੜੀ ਸਾਹਿਬ ਇਲੈਕਸ਼ਨ ਸੀ, ਚਾਹੇ ਅੰਮ੍ਰਿਤਸਰ ਦੀ ਇਲੈਕਸ਼ਨ ਸੀ, ਚਾਹੇ ਉਸ ਤੋਂ ਪਹਿਲਾਂ ਬਿੱਟੂ ਦਾ ਇਲੈਕਸ਼ਨ ਸੀ, ਚਾਹੇ ਉਸ ਤੋਂ ਪਹਿਲਾਂ ਸੁਸ਼ੇਸ਼ ਗੁਰੂ ਦਾ ਇਲੈਕਸ਼ਨ ਰਿਹਾ, ਯਾਨੀ ਅਸੀਂ ਹਰ ਇਲੈਕਸ਼ਨ ਸਾਡੇ ਪੂਰੇ ਪਰਿਵਾਰ ਨੇ ਹਿੱਸਾ ਲਿਆ। ਅਤੇ ਇਸ ਵਾਰ ਜੇ ਅਸੀਂ ਜੈਨ ਸਾਹਿਬ ਨੂੰ ਕੋਈ ਇਹ ਨਹੀਂ ਕਿ ਜੈਨ ਸਾਹਿਬ ਚਾਹੇ ਜੈਨ ਸਾਹਿਬ ਬੈਠਕੀ ਕਮੇਟੀਆਂ ਬਹੁਤ ਨਹੀਂ ਜਾਂਦੀਆਂ, ਜੈਨ ਸਾਹਿਬ ਬੜੇ ਤਜਰਬੇਕਾਰ ਬਣੇ ਉਹਨਾਂ ਕਦੇ ਹੋਰ ਜਿਹੜੇ ਕਮੇਟੀਆਂ ਦੇ ਵਿੱਚ ਉਹਨਾਂ ਨੂੰ ਜਗ੍ਹਾ ਦਿੱਤਾ ਜਾਊਗਾ ਤਾਂ ਕਿ ਉਹ ਕੰਮ ਕਰਨ। ਹੁਣ ਸੋਮਲ ਸਾਹਿਬ ਹੁਣ 75, ਅਸੀਂ ਜੇ ਇਹਨਾਂ ਨੂੰ ਹੁਣ ਸਤਿਕਾਰ ਦਿੰਦੇ ਤਾਂ ਐਡਾ ਵੱਡੀ ਗੱਲ, ਇਹ ਜਿਹੜਾ ਬਣਦਾ ਇਹ ਡਿਜ਼ਰਵ ਕਰਦੇ ਸੀ, ਬੇਦੀ ਸਾਹਿਬ ਜੋ ਦਿੱਤੀ ਹੈ, ਰੰਗੀ ਸਾਹਿਬ ਵੀ ਬਹੁਤ ਮੈਂ ਕਹਿੰਦਾ ਵੀ ਨਸ਼ੇ ਡਿਗਰ ਨੌਜਵਾਨ ਹੈ, ਲੇਕਿਨ ਹਰ ਬੰਦੇ ਨੂੰ ਹਰ ਸਮਾਂ ਦੇਖ ਦੇ ਬਾਅਦ ਅਸੀਂ ਸਾਰਿਆਂ ਨੂੰ ਇਨਵੈਸਟ ਕਰਾਂਗੇ। ਦੂਜੀ ਗੱਲ, ਹਾਈਕਮਾਂਡ ਨੇ ਫੈਸਲਾ ਕੀਤਾ, ਰਾਵਾ ਸਾਹਿਬ ਹਾਈਕਮਾਂਡ ਕਿੱਥੇ ਲੈ ਕੇ ਆਏ ਨੇ, ਜੋ ਉਹਨਾਂ ਨੇ ਫੈਸਲਾ ਕਰਦੇ ਹੋਏ ਉਹਨੂੰ ਸਿੱਧੂ। ਔਰ ਦੂਜੀ ਗੱਲ ਇਹ ਹੈਗੀ ਆ ਕਿ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਹਮੇਸ਼ਾ ਹੀ ਸਾਡੀ ਟੀਮ ਨਹੀਂ, ਉਹ ਜਿਹੜੇ ਤੁਹਾਡੇ ਬਾਕੀ ਲੀਡਰ ਨੇ ਉਹ ਡਿਵੈਲਪਮੈਂਟ 'ਚ ਫੇਲ ਹੋ ਗਏ, ਜਿਹੜੇ 4-4 ਵਾਰ ਕੌਂਸਲਰ ਬਣੇ ਨੇ ਕਾਂਗਰਸ ਦੇ ਟਿਕਟ 'ਤੇ ਉਹ ਡਿਵੈਲਪਮੈਂਟ ਕਰਨ 'ਚ ਫੇਲ ਹੋ ਗਏ। ਇਹ ਨਹੀਂ ਹੁੰਦਾ ਕਿ ਹਰ ਵਾਰੀ ਉਹੀ ਬੰਦਾ ਬਣੀ ਜਾਵੇ, ਦੂਸਰਾ ਬੰਦਾ ਵੀ ਬਣਨਾ ਚਾਹੀਦਾ, ਅਤੇ ਇੱਦਾਂ ਨਹੀਂ ਕਿ ਵੀ ਜੇ ਇੱਕ ਵਾਰੀ ਉਹ ਵਾਰ ਗਿਆ। ਸਿੱਧੂ ਮਹਿਲਾ ਕੌਂਸਲਰ ਚੁਣੀਆਂ ਗਈਆਂ, ਇੱਕ ਨੂੰ ਵੀ ਮਤਲਬ ਉੱਪਰ ਜਗ੍ਹਾ ਨਹੀਂ ਦਿੱਤੀ ਗਈ, ਉਹਦੇ 'ਚ ਬਹੁਤ ਸਾਰੀਆਂ ਫਰੈਸ ਸੀਗੀਆਂ, ਅਤੇ ਅਸੀਂ ਉਹਨਾਂ 2-2.5 ਸਾਲ ਤੋਂ ਸਿੱਖ ਲੈਣੀ ਹੈ, ਕੋਈ ਨਾ ਕੋਈ ਅਸੀਂ ਉਹਨਾਂ ਵਾਸਤੇ ਵੀ ਅਸੀਂ ਕਮੇਟੀਆਂ ਸਾਰੀਆਂ ਹਾਂ ਕਮੇਟੀਆਂ ਸਾਰੀਆਂ ਦੇ ਹਵਾਲੇ ਸਿੱਟੇ ਕਮੇਟੀਆਂ ਦੇ ਹਵਾਲੇ ਕਰਾਉਣੀ ਹੈ, ਪਤਾ ਦਾ ਹੋਰ ਕਮੇਟੀ ਤੁਹਾਡੇ ਉਹਨਾਂ ਨੂੰ ਜ਼ਿਆਦਾ ਪ੍ਰੋਪਰ ਨਾਮਜ਼ਦਗੀ ਦੇਵਾਂਗੇ, ਔਰ ਸਾਰੀਆਂ ਕੁੜੀਆਂ ਬੜੀ ਚੰਗੇ ਮਾਜਰ ਦਿੱਤੀ। ਸਿੱਧੂ ਸਾਹਿਬ ਕਰੋਨਾ ਬਾਰੇ ਵੀ ਦੱਸ ਦਿਓ ਜੀ, ਕਰੋਨਾ ਦੀ ਦਵਾਈ ਜਿਹੜੀ ਨਵੀਂ ਆ ਗਈ ਹੈ ਜੀ, ਸਿੱਧੂ ਸਾਹਿਬ ਕਰੋਨਾ ਦੀ ਡਿਵੈਲਪਮੈਂਟ ਨੰਬਰ 1 'ਤੇ ਮਾਜਦੀ ਹੋਏਗੀ। ਅੱਜ ਜੇ ਮੋਹਾਲੀ ਨੂੰ ਤੁਹਾਡੇ ਸਾਹਮਣੇ ਜੇ ਇੰਨਾ ਕੁਛ ਦਿੱਤਾ ਗਿਆ ਤਾਂ ਕਾਂਗਰਸ ਪਾਰਟੀ ਦਿੱਤਾ, ਅੱਜ ਮੈਡੀਕਲ ਕਾਲਜ ਹੈ ਤਾਂ ਕਾਂਗਰਸ ਪਾਰਟੀ ਦੇਣਾ, ਕੈਪਟਨ ਅਮਰਿੰਦਰ ਸਿੰਘ ਦੇਣ ਦੇ। ਮੈਡਮ ਅੱਜ ਜੇ ਮੋਹਾਲੀ ਦੇ ਵਿੱਚ IT ਸਿਟੀ ਵਾਲੀਆਂ ਬੜੀਆਂ ਬੜੀਆਂ ਯੂਨੀਵਰਸਿਟੀਆਂ ਆ ਰਹੀਆਂ ਨੇ, ਏਅਰਪੋਰਟ ਜੇ ਅਸੀਂ ਹੋਰ ਡਿਵੈਲਪਮੈਂਟ ਮੁੱਲਾਪੁਰ ਜਿਹੜਾ ਕੈਂਸਲ ਹੋਸਪਿਟਲ ਹੈ, PGI ਜਿਹੜਾ ਉਹ ਸਾਰਾ ਪਲੱਸ ਲਾਂਡਾ 10 ਸਾਲ ਲਾ ਤੁਹਾਨੂੰ ਰੋਜ਼ਦੇ ਨੇ ਤੁਹਾਡੇ ਸਾਹਮਣੇ ਕਿੰਨਾ, ਕਿਉਂਕਿ ਮੇਨ ਗੱਲ ਸੀ ਜਿਹੜੀ ਐਪਰੀਸ਼ੀਏਸ਼ਨ ਹੈ ਉਹ ਤੁਸੀਂ ਦੇਖੋ ਕਿੰਨੀ ਜ਼ਿਆਦਾ ਹੈ। ਔਰ ਸ਼ਹਿਰ ਦਾ ਹਰ ਜਿਹੜਾ ਸਿੱਖ ਹੈ ਹਰ ਪਾਰਕ ਦੇ ਵਿੱਚ ਕੋਈ ਜਿੰਮ ਕੋਈ ਜਿੰਮ ਐਕਸਰਸਾਈਜ਼ ਵਾਸਤੇ, ਜਾਂ ਜੋ ਹੁਣ ਤੁਹਾਡੇ ਸਾਹਮਣੇ ਦੇਖਣਾ ਹੋਵੇ ਮੇਰੇ ਕੋਲ ਹੈਲਥ ਡਿਪਾਰਟਮੈਂਟ ਹੈ, ਕਮਿਊਨਿਟੀ ਹੈਲਥ ਸੈਂਟਰ ਇੱਕ ਵਾਰਡ ਦੇ ਵਿੱਚ ਬਣ ਰਿਹਾ, 69 ਡਿਸਪੈਂਸਰੀ ਬਣ ਰਿਹਾ, 79 ਡਿਸਪੈਂਸਰੀ ਬਣਨੀ ਹੈ, ਐਰੋਸਿਟੀ ਬਣਨੀ ਹੈ, ਜਿਹੜੀ ਇੱਕ ਮੈਡੀਕਲ ਹੱਬ ਦੇ ਤੌਰ 'ਤੇ ਜਿਹੜਾ ਇਸ ਵੇਲੇ ਮੋਹਾਲੀ ਉੱਭਰ ਰਿਹਾ,
ਪਲੱਸ ਇੰਡਸਟਰੀ ਤੋਂ ਇੰਡਸਟਰੀ ਨੂੰ ਪ੍ਰਮੋਟ ਕੀਤਾ ਇਹ ਸਾਰੀਆਂ ਚੀਜ਼ਾਂ ਵਾਸਤੇ ਸਾਡੇ ਬੰਦੇ ਕੰਮ ਕਰ ਰਹੇ।